तो सरकार अभी इनको कह रही है 5 साल बाद कि अपने देश वापस चले जाओ, जबकि जब इनका वीज़ा लगा था तो इनसे फीस भी ली, तब इनके वीज़े लगा दिए, कोई फाइल चेक नहीं करी, ऑफर लेटर फ्रॉड थे या कुछ भी। सो बहुत सारे इत्थे इदां दे बच्चे सीगे जिन्हां दी फेक ऑफर लैटर सीगी, इंडिया तो एजेंट्स ने भेजे हुए सीगे बच्चे, बट एट लास्ट फेक ऑफर लैटर होण दा इन्हां नूं नहीं इन्ना पता सीगा। मैं यहाँ अपने इंटरनेशनल स्टूडेंट भाइयों बहनों को सपोर्ट करने आया हूँ, जिनकी डिपोटेशन लगने वाली है अभी 1 की 13 तारीख को है, तो उनको सपोर्ट करो, आओ यहाँ पे। तो सरकार अभी इनको कह रही है 5 साल बाद कि अपने देश वापस चले जाओ, जबकि जब इनका वीज़ा लगा था तो इनसे फीस भी ली, तब इनके वीज़े लगा दिए, कोई फाइल चेक नहीं करी। अब ये बोल रहे हैं भाई तुम्हारे ऑफर लेटर फ्रॉड थे या कुछ भी, पर अब आके इनको याद आई है जब स्टूडेंट्स ने अपने 5 साल जवानी के इस देश को, कनाडा को दे दिए हैं, अपनी फीस $50,000 एक सिंगल बच्चे ने दी है। हर साल वो टैक्स पे करते हैं पिछले 5 साल से, और अब तक अगर इनको अब सरकार डिपोर्ट करेगी तो इनको बेशक इनके पैसे वापस कर दे, $2 लाख तो एटलीस्ट बनेंगे, क्योंकि 5 साल से टैक्स भी पे कर रहे हैं और फीस भी भरी है $50,000, और बस हम इनके साथ खड़े हैं, जाने तो देंगे नहीं इनको। बाकी देखो सबको कहता हूँ भाई आओ सपोर्ट करो, जो लोग हरियाणा से हैं, पंजाब से हैं, सारे आओ, देखो इनके साथ गलत हो रहा है। आज हम इनके साथ खड़े हैं, कल ये हमारे साथ खड़े होंगे, ये किसी के साथ भी हो सकता है। सिर्फ ये पंजाब के बच्चों की बात नहीं है, सिर्फ इंटरनेशनल स्टूडेंट की बात है, उसमें सारे ही आ जाएं। तो मैं भी इंटरनेशनल स्टूडेंट आया था, अभी PR हो चुका हूँ 1 साल से, पर इनको सपोर्ट करता हूँ मैं। आओ भाई यहाँ सारे सपोर्ट करो, इनके साथ खड़े हो। धन्यवाद। हाँ जी भाई, की हाल है ਤੁਹਾਡੇ ਸਾਰਿਆਂ ਦਾ? ਮੇਰਾ ਨਾਮ ਜਸਵੀਰ ਦੀ। ਸੋ ਆਪਾਂ ਅੱਜ ਇੱਥੇ ਆਏ ਹੋਏ ਆ ਸਟੂਡੈਂਟ ਡੈਪੂਟੇਸ਼ਨ ਪ੍ਰੋਟੈਸਟ ਦੇ ਉੱਤੇ। ਇਹ ਮਿਸੀਸਾਗਾ ਦੇ ਵਿੱਚ ਹੋ ਰਿਹਾ ਹੈਗਾ ਆ 6900 에ਅਰਪੋਰਟ ਰੋਡ ਦੇ ਉੱਤੇ। ਸੋ ਬੇਸਿਕਲੀ ਹੁਣ ਤਾਂ ਕਹਾਣੀ ਸਾਰਿਆਂ ਨੂੰ ਪਤਾ ਲੱਗ ਗਈ ਹੋਣੀ ਆ ਵੀ ਕੀ ਇੱਥੇ ਕਾਰਜਕ੍ਰਮ, ਕੀ ਪ੍ਰੋਸੈਸ, ਕੀ ਇੱਥੇ ਏਜੰਡਾ ਚੱਲਦਾ ਪਿਆ ਹੈਗਾ ਆ। ਸੋ ਬਹੁਤ ਸਾਰੇ ਇੱਥੇ ਇੱਦਾਂ ਦੇ ਬੱਚੇ ਸੀਗੇ ਜਿਨ੍ਹਾਂ ਦੀ ਫੇਕ ਆਫਰ ਲੈਟਰ ਸੀਗੀ, ਇੰਡੀਆ ਤੋਂ ਏਜੰਟਸ ਨੇ ਭੇਜੇ ਹੋਏ ਸੀਗੇ ਬੱਚੇ, ਬਟ ਐਟ ਲਾਸਟ ਫੇਕ ਆਫਰ ਲੈਟਰ ਹੋਣ ਦਾ ਇਹਨਾਂ ਨੂੰ ਨਹੀਂ ਇੰਨਾ ਪਤਾ ਸੀਗਾ। ਤੇ ਇੱਥੇ ਹੁਣ ਆ ਕੇ ਕੈਨੇਡਾ ਦੇ ਵਿੱਚ 3-4 ਸਾਲ ਲਾਉਣ ਤੋਂ ਬਾਅਦ ਦੇ ਵਿੱਚ ਹੁਣ ਕਹਿੰਦੇ ਆ ਕਿ ਨਹੀਂ ਇਹ ਤੁਹਾਡੇ ਫੇਕ ਆਫਰ ਲੈਟਰ ਸੀਗੇ। ਬਟ ਮੇਨ ਗੱਲ ਇੱਥੇ ਉੱਠਦੀ ਹੈਗੀ ਹੈ ਕਿ ਅਗਰ ਤੁਹਾਨੂੰ ਨਹੀਂ ਪਤਾ ਸੀਗਾ ਫੇਕ ਆਫਰ ਲੈਟਰ ਆ, ਜਾਂ ਤੁਹਾਨੂੰ ਹੁਣ 4 ਸਾਲ 5 ਸਾਲਾਂ ਬਾਅਦ ਪਤਾ ਲੱਗਿਆ ਆ ਕਿ ਹਾਂ ਇਹ ਫੇਕ ਆਫਰ ਲੈਟਰ, ਤੇ ਤੁਸੀਂ ਇੱਥੇ ਕੈਨੇਡਾ ਦੇ ਵਿੱਚ ਐਂਟਰੀ ਕਿਉਂ ਕਰਨ ਦਿੱਤੀ? ਸੋ ਪਹਿਲੀ ਗੱਲ ਤਾਂ ਇਹ ਹੈ ਕਿ ਇੱਥੇ ਇਹਨਾਂ ਨੇ ਐਂਟਰੀ ਵੀ ਕਰ ਲਈ। ਐਂਟਰੀ ਕਰਨ ਤੋਂ ਬਾਅਦ ਦੇ ਵਿੱਚ $50,000-60,000 ਦੇ ਕੇ ਇਹਨਾਂ ਨੇ ਪੜ੍ਹਾਈ ਵੀ ਕੰਪਲੀਟ ਕਰ ਲਈ। ਪੜ੍ਹਾਈ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਹੁਣ ਵਰਕ ਪਰਮਿਟ ਤੇ ਵੀ ਆ ਚੁੱਕੇ ਨੇ, ਸਟੱਡੀ ਪਰਮਿਟ ਵਗੈਰਾ ਵੀ ਇਸ਼ੂ ਹੋ ਗਏ ਸੀਗੇ। ਸੋ ਇੰਨੀਆਂ ਸਾਰੀਆਂ ਚੀਜ਼ਾਂ ਹੋਣ ਦਾ ਕੀ ਮਤਲਬ ਹੈਗਾ ਹੈ ਕਿ ਆਪਣੀ ਜਿਹੜੀ ਕੈਨੇਡਾ ਗਵਰਨਮੈਂਟ ਹੈਗੀ ਆ, ਉਹਨਾਂ ਦਾ ਜਿਹੜਾ ਪੇਪਰ ਵਰਕ ਹੈਗਾ ਆ ਉਹ ਇੰਨਾ ਜ਼ਿਆਦਾ ਲਾਈਟ ਹੈਗਾ ਹੈ ਕਿ ਕੋਈ ਵੀ ਬੰਦਾ ਇੱਥੇ ਐਂਟਰ ਕਰ ਜੂਗਾ। ਸੋ ਇਹ ਜਿਹੜਾ ਹੈਗਾ ਆ ਇਹਦੀ ਜਸਟੀਫਿਕੇਸ਼ਨ ਚਾਹੀਦੀ ਹੈਗੀ ਹੈ। ਸੋ ਮੈਂ ਤਾਂ ਸਾਰਿਆਂ ਨੂੰ ਇਹੀ ਰਿਕਮੈਂਡ ਕਰੂੰਗਾ ਵੀ ਜੇ ਹੁਣ ਤੁਹਾਨੂੰ ਪਤਾ ਹੈਗਾ ਆ ਵੀ ਕਿਹਦੀ ਕਿੱਥੋਂ ਕੀ ਗਲਤੀ ਹੈਗੀ ਹੈ, ਸੋ ਆਪਾਂ ਨੂੰ ਸਹੀ ਦੇ ਨਾਲ ਖੜਨਾ ਚਾਹੀਦਾ ਆ। ਸੋ ਜਿਹੜੇ ਆਪਣੇ ਪੰਜਾਬੀ ਹੈਗੇ ਆ ਉਹ ਸਾਰਿਆਂ ਨੂੰ ਪਤਾ ਆ ਵੀ ਐਜ਼ ਹਿਊਮੈਨਿਟੀ ਦੀ ਅਗਰ ਗੱਲ ਕਰਾਂ, ਪੰਜਾਬੀ ਬੰਦਿਆਂ ਦੀ ਅਗਰ ਗੱਲ ਕਰਾਂ, ਸੋ ਉਹ ਵਧੀਆ ਹਮੇਸ਼ਾ ਸੱਚ ਦੇ ਨਾਲ ਖੜਦੇ ਹੈਗੇ ਆ। ਸੋ ਮੈਂ ਵੀ ਤੁਹਾਨੂੰ ਇਹੀ ਰਿਕਮੈਂਡ ਕਰੂੰਗਾ, ਅਗਰ ਤੁਸੀਂ ਇੱਥੇ ਧਰਨੇ ਦੇ ਉੱਤੇ ਜਾਂ ਮੋਰਚੇ ਦੇ ਉੱਤੇ, ਪ੍ਰੋਟੈਸਟ ਦੇ ਉੱਤੇ ਨਹੀਂ ਆ ਸਕਦੇ ਤਾਂ ਤੁਸੀਂ ਆਪਣੀ ਸਪੋਰਟ ਘਰੇ ਬੈਠ ਕੇ ਵੀ ਕਰ ਸਕਦੇ ਹੋ। ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਦੇ ਜਿਹੜਾ ਵੀ ਤੁਹਾਡਾ ਹੈਂਡਲਰ ਹੈਗਾ ਉਹਦੇ ਉੱਤੇ ਤੁਸੀਂ ਆਪਣੀ ਇਹ ਕੋਈ ਵੀ ਸਟੂਡੈਂਟ ਪ੍ਰੋਟੈਸਟ ਦੀ ਫੋਟੋ ਪਾ ਕੇ ਨਾਲ ਸਟਾਪ ਡੈਪੂਟੇਸ਼ਨ ਲਿਖ ਕੇ ਸਾਡਾ ਇੱਥੇ ਹੌਸਲਾ ਵਧਾਈ ਕਰ ਸਕਦੇ ਹੋ। ਸੋ ਮੈਂ ਇਹੀ ਰਿਕਮੈਂਡ ਕਰੂੰਗਾ ਕਿ ਅਗਰ ਤੁਸੀਂ ਇੱਥੇ ਆ ਸਕਦੇ ਹੋ ਵੈਲ ਐਂਡ ਗੁੱਡ, ਨਹੀਂ ਤਾਂ ਤੁਸੀਂ ਸਾਨੂੰ ਘਰੇ ਬੈਠ ਕੇ ਵੀ ਸਪੋਰਟ ਕਰ ਸਕਦੇ ਹੋ। ਥੈਂਕ ਯੂ ਤੁਹਾਡਾ ਸਾਰਿਆਂ ਦਾ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੋਬਿੰਦ ਸੰਧੂ ਤੇ ਮੇਰਾ ਨਾਮ ਬਾਈ ਜਸਵੀਰ ਦੀ। ਸੋ ਅੱਜ ਤੋਂ ਕਰੀਬਨ 13 ਕੁ ਦਿਨ ਪਹਿਲਾਂ ਅਸੀਂ ਇਹ ਪ੍ਰੋਟੈਸਟ ਸ਼ੁਰੂ ਕੀਤਾ ਸੀਗਾ 6900 에ਅਰਪੋਰਟ ਰੋਡ ਤੇ। ਅਸੀਂ ਉਦੋਂ ਲਾਈਕ 6-7 ਜਣੇ ਜਿਹੜੇ ਵਿਕਟਿਮ ਨੇ ਹੈ ਨਾ, ਤੇ ਨਾਲ ਨੌਜਵਾਨ ਸਪੋਰਟ ਨੈਟਵਰਕ ਤੋਂ ਕੁਝ ਬੰਦੇ ਤੇ ਕੁਝ ਅਸੀਂ ਇਨਫਲੂਐਂਸਰ ਸੀਗੇ ਜਿਹੜੇ ਇੱਥੇ ਪਹੁੰਚੇ ਸੀਗੇ। ਉਹ ਤੋਂ ਬਾਅਦ ਹਜੂਮ ਜੁੜਦਾ ਗਿਆ ਹੈ ਨਾ, ਇਨਫਲੂਐਂਸਰ ਇੱਥੇ ਪਹੁੰਚਣ ਲੱਗੇ, ਉਹਨਾਂ ਨੇ
ਵੀਡੀਓਜ਼ ਪਾਈਆਂ, ਬਿਜ਼ਨਸਮੈਨਾਂ ਨੇ ਸਾਥ ਦਿੱਤਾ, ਜਿਹੜੇ ਜਿਨ੍ਹਾਂ ਦੇ ਫੋਲੋਅਰਸ ਹੈਗੇ ਇੰਸਟਾਗ੍ਰਾਮ ਟਿਕਟੋਕ ਤੇ ਉਹਨਾਂ ਨੇ ਬੜਾ ਸਾਥ ਦਿੱਤਾ ਨਾ ਇਸ ਮੂਵਮੈਂਟ ਨੂੰ। ਬਾਕੀ ਕਮਿਊਨਿਟੀ ਦਾ ਬਹੁਤ ਸਪੋਰਟ ਮਿਲਿਆ। ਸੋ ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਮਗਰ ਹਜੂਮ ਇਹ ਇੱਕ ਰੂਟੀਨ ਹੀ ਬਣ ਚੁੱਕਿਆ ਕਿ ਸ਼ਾਮ ਨੂੰ 7 ਵਜੇ ਜਾਂ ਉਸ ਤੋਂ ਬਾਅਦ ਇੱਥੇ ਇਕੱਠ ਹੋਣ ਲੱਗ ਜਾਂਦਾ ਹੈ ਨਾ, ਇੱਥੇ ਲੋਕੀ ਪਹੁੰਚਣ ਲੱਗ ਜਾਂਦੇ ਹੈਗੇ। ਕਮਿਊਨਿਟੀ ਦਾ ਬਹੁਤ ਸਪੋਰਟ ਮਿਲ ਰਿਹਾ, ਸਾਡੀਆਂ ਮਾਵਾਂ ਪਹੁੰਚਦੀਆਂ, ਸਾਡੀਆਂ ਭੈਣਾਂ ਪਹੁੰਚਦੀਆਂ, ਸਾਡੇ ਭਰਾ ਪਹੁੰਚਦੇ ਹੈ ਨਾ, ਸਾਡੇ ਜਿਹੜੇ ਵੀ ਆਪਾਂ ਕੀ ਕਹਿ ਦਈਏ ਕਿ ਰਿਸ਼ਤੇਦਾਰ ਹੀ ਬਣੇ ਦੇ ਇੱਕ ਤਰ੍ਹਾਂ ਦੇ, ਉਹ ਵੀ ਇੱਥੇ ਸਾਰੇ ਪਹੁੰਚਦੇ ਹੈ ਨਾ। ਜਿਹੜੀ ਕਮਿਊਨਿਟੀ ਉਹ ਆਪਦੇ ਜਵਾਕਾਂ ਵਾਂਗੂ ਪਿਆਰ ਦੇ ਰਹੀ ਆ। ਮਾਂ ਪਿਓ ਇਹਨਾਂ ਨੂੰ ਜਿਹੜੇ ਵਿਕਟਮ ਨੇ ਹੈ ਨਾ, ਉਹਨਾਂ ਨੂੰ ਆਪਦੇ ਆਸ਼ੀਰਵਾਦ ਦੇ ਕੇ ਜਾਂਦੇ, ਉਹਨਾਂ ਨੂੰ ਹੌਸਲਾ ਦੇ ਕੇ ਜਾਂਦੇ ਆ। ਬਾਕੀ ਤੁਸੀਂ ਦੇਖ ਸਕਦੇ ਹੋ ਸਰਕਾਰ ਨੇ ਮੋਸ਼ਨ ਤਾਂ ਪਾਸ ਕਰ ਦਿੱਤਾ, ਬਾਕੀ ਹੋਪ ਫॉर ਬੈਸਟ ਆ, ਕਿਉਂਕਿ ਜੇਕਰ ਆਪਾਂ ਜੇ ਆਪਾਂ ਹੁਣ ਰਾਹ ਤੇ ਤੋਰੀ ਪਏ ਤਾਂ ਆਪਾਂ ਜਿੱਤ ਕੇ ਹੀ ਮੁੜਾਂਗੇ। ਤੁਹਾਨੂੰ ਪਤਾ ਹੀ ਆ ਪੰਜਾਬੀਆਂ ਦਾ ਇਤਿਹਾਸ ਹੀ ਆ। ਸੋ ਇਹੀ ਉਮੀਦ ਕਰਦੇ ਹਾਂ, ਹੋਪ ਫॉर ਦੀ ਬੈਸਟ। ਥੈਂਕ ਯੂ। ਸਭ ਤੋਂ ਪਹਿਲਾਂ ਤਾਂ ਜਕਾਰਾ ਛੱਡੋ, ਅੱਜ ਦਿਨ ਬਣਦਾ ਕਿ ਅੱਜ ਆਪਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅੱਜ 14ਵਾਂ ਦਿਨ ਹੋ ਗਿਆ ਤੇ 15ਵੀਂ ਰਾਤ ਅੱਜ ਹੋ ਜਾਣੀ ਆ ਇਸ ਧਰਨੇ ਦੇ ਉੱਤੇ ਬੈਠਿਆਂ ਨੂੰ। ਤੇ ਕੱਲ ਜਿਹੜੇ ਸਾਰੇ ਬੁਝੇ ਫਿਰਦੇ ਸੀਗੇ, ਕੱਲ ਸੋਚਦੇ ਸੀਗੇ ਕਿ ਲਾਪਰੀ ਦੀ 13 ਨੇੜੇ ਆ ਗਈ, ਕੀ ਬਣੂਗਾ ਕੀ ਬਣੂਗਾ। ਤੇ ਰਾਤ ਇੱਥੇ 2 ਘੰਟੇ ਬਹਿਸ ਚੱਲੀ ਵੀ ਕਿਹੜਾ ਤੀਰ ਰਹਿ ਗਿਆ ਜਿਹੜਾ ਮਾਰ ਦਈਏ, ਤੇ ਵੀ ਇਹਦਾ ਲੱਗਦਾ ਕੁਝ ਬਣ ਨਹੀਂ ਰਿਹਾ। ਪਰ ਅੱਜ ਜਿਹੜਾ ਅਸੀਂ ਗੱਲ ਪਹਿਲੇ ਦਿਨ ਤੋਂ ਕਹੀ ਆ ਕਿ ਜਿਹੜੇ ਕਾਨੂੰਨ ਚਾਹੇ ਸੰਸਦ 'ਚ ਚਾਹੇ ਕਿਤੇ ਵੀ ਬਣਦੇ ਆ, ਉਹ ਲੋਕਾਂ ਤੋਂ ਉੱਪਰ ਨਹੀਂ ਹੁੰਦੇ, ਲੋਕਾਂ ਤੋਂ ਉੱਪਰ ਕੋਈ ਚੀਜ਼ ਨਹੀਂ ਹੁੰਦੀ। ਸਭ ਤੋਂ ਪਹਿਲਾਂ ਮੈਂ ਇੱਕ ਉਹ ਲਾਈਨਾਂ ਉਤਾਰ ਪਾਸ ਦੀਆਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਫਿਰ ਲਾਪਰੀ ਦੀ ਖਬਰ ਕਿ ਦਹਿਕਦੇ 11 ਤੇ ਵੀ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਨੇਰੀਆਂ ਨੂੰ ਜੇ ਭੁਲੇਖਾ ਹੈ ਨੇਰ ਪਾਉਣ ਦਾ, ਨੇਰੀਆਂ ਨੂੰ ਵੀ ਰੋਕ ਪਾਉਂਦੇ ਰਹੇ ਨੇ ਲੋਕ। ਜ਼ਿੰਦਗੀ ਦਾ ਜਦ ਕਦੇ ਅਪਮਾਨ ਕੀਤਾ ਹੈ ਕਿਸੇ, ਮੌਤ ਬਣ ਕੇ ਮੌਤ ਦੀ ਆਉਂਦੇ ਰਹੇ ਨੇ ਲੋਕ। ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ, ਆਦਤੋਂ ਜ਼ੁਲਮ ਦੇ ਗਲ ਸੰਗਲੀ ਪਾਉਂਦੇ ਰਹੇ ਨੇ ਲੋਕ। ਸੋ ਜਿਹੜੇ ਲੋਕਾਂ ਦੀ ਤਾਕਤ ਨੂੰ ਘੱਟ ਕਰਕੇ ਜਾਣਦੇ ਉਹਨਾਂ ਨੂੰ ਦੱਸ ਦਈਏ ਕਿ ਇਸ ਟੈਂਟ ਦੇ ਉੱਤੇ ਅਸੀਂ ਕੈਨੇਡਾ ਦੀ ਸਾਰੀ ਰਾਜਨੀਤੀ, ਜਿਹੜੀਆਂ ਵੱਡੀਆਂ ਪੋਲੀਟੀਕਲ ਪਾਰਟੀਆਂ ਆ, ਉਹ ਇਸ ਟੈਂਟ ਵੱਲ ਦੇਖਣ ਲਾਤੀਆਂ। ਉਹ ਕਿਹਦੀ ਤਾਕਤ ਆ? ਉਹ ਕਿਸੇ ਇੱਕ ਬੰਦੇ ਦੀ, ਕਿਸੇ ਪੋਲੀਟੀਕਲ ਪਾਰਟੀ ਦੀ ਤਾਕਤ ਨਹੀਂ, ਉਹ ਆ ਲੋਕਾਂ ਦੀ ਤਾਕਤ ਆ ਜਿਹੜੇ ਰੋਜ਼ 12 ਵਜੇ ਬਹਿੰਦੇ ਆ। ਇਹ ਲੋਕਾਂ ਨੂੰ ਜਿਹਨਾਂ ਨੂੰ ਭੁਲੇਖਾ ਕਿ ਲੋਕ ਕੀ ਕਰ ਸਕਦੇ, ਲੋਕ ਮੂਰਖ, ਲੋਕ ਧਿਆਨ ਨਹੀਂ ਦੇ ਰਹੇ। ਲਾਪਰੀ ਦੀ ਜਿਹੜੀ ਡੈਪੂਟੇਸ਼ਨ 13 ਤਰੀਕ ਨੂੰ ਹੋਣੀ ਸੀਗੀ, ਉਹ ਨਹੀਂ ਹੋਣੀ, ਉਹ ਰੱਦ ਹੋ ਗਈ ਆ। ਦੂਜੀ ਹੋਈ ਆ ਵੀ ਲਾਪਰੀ ਦੀ ਡੈਪੂਟੇਸ਼ਨ ਉਹ ਪੋਸਟਪੋਨ ਹੋ ਗਈ ਆ, ਰੱਦ ਨਹੀਂ ਹੋਈ ਹੈਗੀ। ਪਰ ਇਹ ਜਿੱਤ ਆ ਬਹੁਤ ਵੱਡੀ। ਜਿਹਨਾਂ ਨੂੰ ਲੱਗਦਾ ਸੀ ਕਿ ਹੋ ਕੁਛ ਨਹੀਂ ਰਿਹਾ, ਧਰਨਿਆਂ ਮੁਜ਼ਾਹਰਿਆਂ ਨਾਲ ਹੁੰਦਾ ਕੁਛ ਨਹੀਂ, ਸੜਕਾਂ ਤੇ ਕੁਛ ਨਹੀਂ ਹੁੰਦਾ, ਉਹਨਾਂ ਨੂੰ ਇਹ ਸਭ ਤੋਂ ਪਹਿਲਾਂ ਉਹਨਾਂ ਨੂੰ ਜਵਾਬ ਆ। ਦੂਜਾ ਇਸ ਚੀਜ਼ ਦਾ ਸੰਕੇਤ ਆ ਕਿ ਜੇ ਇੱਥੇ 10-20 ਬੰਦਿਆਂ ਦੇ ਕਾਫਲੇ ਨੇ, ਇੱਥੇ ਇੰਨਾ ਬੰਦਾ ਖੜਾ ਕਰਤਾ ਤੇ ਅਸੀਂ ਆਹ ਫੈਸਲਾ ਲੈਣ ਲਈ ਮਜਬੂਰ ਕਰਤਾ। ਇਸ ਚੀਜ਼ ਤੋਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਸਿੱਖ ਲੈਣੀ ਚਾਹੀਦੀ ਹੈ ਕਿ ਅਗਲੀ ਲੜਾਈ ਇਸ ਤੋਂ ਸਾਨੂੰ ਕਰੜੀ ਕਰਨੀ ਪੈਣੀ ਆ। ਕੱਟ ਸਾਨੂੰ ਇਸ ਤੋਂ ਵੱਡਾ, ਤੇ ਜਿੰਨੀ ਮਿਹਨਤ ਅਸੀਂ ਬਸ ਸਾਡੀ 1-2 ਟੀਮਾਂ ਨੇ ਜਾਂ ਜਿਹੜੇ 10-12 ਬੰਦੇ ਇੱਥੇ ਰੋਜ਼ ਆ ਕੇ ਗੱਲ ਕਰਦੇ ਆ, ਉਹਨਾਂ ਨੇ ਕੀਤੀ ਆ। ਅੱਜ ਤੋਂ ਜ਼ਿੰਮੇਵਾਰੀ ਤੁਹਾਡੇ ਸਾਰੇ ਲੋਕਾਂ ਦੀ ਆ, ਤੁਹਾਡੇ ਸਾਰਿਆਂ ਦੀ ਆ ਕਿ ਇਹ ਲਾਪਰੀ ਦੀ ਰੱਦ ਹੋਈ ਆ। ਅੱਗੇ 17 ਬੰਦੇ ਜਿਹੜੇ ਟੈਂਟ ਦੇ ਵਿੱਚ ਬਹਿੰਦੇ ਆ, ਜਦੋਂ ਤੱਕ ਉਹਨਾਂ ਦਾ ਮਸਲਾ, ਕਿਉਂਕਿ ਕੱਲ ਨੂੰ 20 ਤਰੀਕ ਨੂੰ ਕਿਸੇ ਦੀ ਡੈਪੂਟੇਸ਼ਨ ਆ ਗਈ, ਅਸੀਂ ਇਕੱਲੇ ਲਈ ਨਹੀਂ ਲੜਨਾ, ਅਸੀਂ ਇੱਕੋ ਹੀ ਪੱਕਾ ਕਿੱਲ ਕੱਢਣਾ ਕਿ ਅਸੀਂ ਪੰਜਾਬੀ ਆ। ਅਸੀਂ ਜਾਣਦੇ ਹਾਂ ਜਿਸ ਨੂੰ ਅਦਾਲਤ ਇਨਸਾਫ ਨਹੀਂ ਦੇਊਗੀ ਤਾਂ ਸਾਨੂੰ ਪਤਾ ਹੈ ਇਨਸਾਫ ਕਿੱਦਾਂ ਲੈਣੇ। GTA ਦੇ ਘਰ ਚਾਹੇ ਕਿਸੇ ਵੀ ਕਮਿਊਨਿਟੀ ਦਾ ਆ, ਇਹ ਵਿਦਿਆਰਥੀਆਂ ਦੀ ਉਸ ਤੋਂ ਹਰ ਉਸ ਬੰਦੇ ਦੀ ਹੈ ਜਿਹੜਾ ਇੱਥੇ ਆ ਕੇ ਬਹਿੰਦਾ ਆ ਕਿ ਇਸ ਲੜਾਈ ਨੂੰ ਘਰ ਤੱਕ ਪਹੁੰਚਾਓ। ਤੇ ਇਸ ਜਿਹੜਾ ਮਸਲਾ ਆ ਮਿਸ ਰਿਪਰੈਜ਼ੈਂਟੇਸ਼ਨ ਦਾ ਕੇਸ ਆ, ਉਹ ਕੀ ਆ ਸਾਰਾ ਮਸਲਾ, ਉਹਦੇ ਉੱਤੇ ਹੁਣ ਸਾਨੂੰ ਹੋਰ ਵੀ ਸਸੀਅਰ ਹੋ ਗਏ। ਇੱਥੇ ਅਸੀਂ ਮਜ਼ਾਕ ਵਾਲੀਆਂ ਗੱਲਾਂ ਘੱਟ ਕਰ। First off, I just want to say thank you for allowing me to come and speak with all of you today. I want to first say a big thank you to Karamjeet, Mama over there, who's been here since day one to support the students. And I want to say to the students, what is clear is this. You have the community behind you. They are here to support you. They are here to fight for justice. They are here to demand action for you, and not just you, but for all international students, for all young people who want to
have a future, who deserves to have a future. I want to say thank you to the organizers. Now, I know it's the students who's brought this together, the people whose lives that are being impacted. Canada is a great country. I am an immigrant. Like so many of you who came to Canada with very little. I came with very little. My mother was a farm worker, and she worked for $10 a day in support of a family of 8. My dad, also a worker in a factory. He was trained as a tailor by trade, where we came from, but came to Canada and worked in a factory cutting fabric by the piece. That's how he made a living to support us. We grew up in poverty. The unscrupulous agent should absolutely be punished, no question. But there's also a question that needs to be asked, and that is, how is it possible that the Canadian government, through every single step of the way, that they didn't detect this? That it is now in the final step, 5 years later, 6 years later for some students, that all of a sudden in the final stretch to their dream of having status here in Canada, when they make their application for permanent resident status, that they're told that somehow they misrepresented their application from day one. How did this happen? That IRCC never got it, CBSA never got it, and every stretch and every stop, they never figured it out and never picked it up until the final stretch. There is something wrong with the system, and that needs to be dealt with. Now, for the students themselves, let me say this. For the people who have been subjected to exploitation, who suffer tremendously already, who actually put so much resources, all of their resources in many cases, to get this education, and to now be in a situation that they have to get a lawyer to fight the situation, and the expenses that go with that, the emotional stress and trauma of that experience. It is wrong. And we need to make sure that it is righted, that the government take action to address this. So what are we calling for? Now, I'm a details person. I come from a place prior to being elected. All right, my name is Jenny Kwan. I'm the Member of Parliament for Vancouver East. I'm also the NDP critic for immigration, refugee, and citizenships. One thing that is really clear is that we have a large group of students, primarily from Punjabi students who are here as international students. They've been subject to fraud by an unscrupulous agent who submitted documents for their study here in Canada that were fraudulent. As a result, these students are being are faced with deportation, and then many of them have already received a 5-year ban of inadmissibility here in Canada. When I learned about this situation, I wrote to the Minister of Immigration and the Minister of Public Safety right away, urging them to take action about the students and to ask them to waive the deportation, to waive the to stay the deportation, to waive the inadmissibility, and provide them with a pathway to stay here in Canada. Since then, I have also met with the students who's presented me with their cases, with their information. So I'm gathering the consent form from the students and the background and the documents about their situation. And I'm putting these documents together to submit them in front of the Minister of Immigration and the Minister of Public Safety. The first case that I dealt with is Lovepreet's case. As you all know, he is faced with a deportation that was scheduled for June the 13th. I met with him by Zoom. We talked on the phone. He sent me all his documents, and the next day, talked to the Minister of Immigration. The next day, I talked to CBSA officials and called for them to stay the deportation,
to waive the inadmissibility and to provide him with a permanent pathway. So today, I got an email from the officials advising that Lovepreet's deportation will now not take place on June the 13th. Now, that is not all the work we need to do. We need to continue this work to make sure that the waiving of the inadmissibility based on misrepresentation is also done. And then finally and ultimately, a pathway for permanent residence is made available to him. So this is what I'm doing. But in addition to that, at the Immigration Committee, I also got a motion passed by all the committee members to have the committee issue a press release to call on the government to do those three things in support of the students. And in addition, for the Minister of Immigration and the Minister of Public Safety and their officials to come before the committee to give us an update on what is going on and how the government is addressing this issue. And then the other motion that I also got passed at the committee is for us to do a study on this situation and to reiterate once again the three things that we want to see: staying the deportation, waiving the inadmissibility based on misrepresentation, and a permanent pathway for the students. And so we got that study passed, and the last thing related to that study is to not only look at how did this happen, but also to prevent how this from happening again into the future. So that work will be underway with the Immigration Committee in the coming weeks, and then that's the work that I have done in support of the students. ਅੱਜ ਆਪਾਂ ਇੱਥੇ ਇੱਕ ਵਾਰ ਫੇਰ ਪ੍ਰੋਟੈਸਟ ਦੇ ਉੱਤੇ ਪਹੁੰਚੇ ਹੈਗੇ ਆ ਆਪਣੇ ਜਿਹੜੇ ਵੀ ਇੱਥੇ ਇੰਟਰਨੈਸ਼ਨਲ ਸਟੂਡੈਂਟ ਸਾਡੇ ਭੈਣ ਭਰਾ ਹੈਗੇ ਆ ਉਹਨਾਂ ਦੀ ਸਪੋਰਟ ਦੇ ਵਿੱਚ ਆਪਾਂ ਇੱਥੇ ਪਹੁੰਚੇ ਹੈਗੇ ਆ ਜਿਨ੍ਹਾਂ ਦੀ ਡਿਪੋਰਟੇਸ਼ਨ ਆਉਣ ਵਾਲੇ ਤਰੀਕਾਂ ਦੇ ਵਿੱਚ ਲਿਖੀ ਗਈ ਹੈਗੀ ਆ ਜਿਹੜੇ ਵਿਕਟਮ ਹੈਗੇ ਨੇ ਇੱਕ ਫਰਾਡ ਦੇ ਇਮੀਗ੍ਰੇਸ਼ਨ ਫਰਾਡ ਦੇ ਉਹਨਾਂ ਦੇ ਸਾਥ ਦੇਣ ਦੇ ਲਈ ਉਹਨਾਂ ਦਾ ਹੌਸਲਾ ਵਧਾਉਣ ਦੇ ਲਈ ਮੇਰੀ ਪੂਰੀ ਬਰੈਂਪਟਨ ਕਾਉਂਸਲ ਵੱਲੋਂ ਸਾਰੇ ਸਿਟੀ ਕਾਉਂਸਲ ਵੱਲੋਂ ਆਪਾਂ ਇੱਥੇ ਮੌਜੂਦ ਹੈਗੇ ਆ ਅੱਜ ਬਹੁਤ ਵਧੀਆ ਇੱਕ ਖੁਸ਼ਖਬਰੀ ਮਿਲੀ ਹੈਗੀ ਆ ਫੈਡਰਲ ਗਵਰਨਮੈਂਟ ਵੱਲੋਂ ਕਿ ਜਿਹੜੀ ਲਵਪ੍ਰੀਤ ਸਿੰਘ ਆ ਉਹਨਾਂ ਦੀ ਡਿਪੋਰਟੇਸ਼ਨ 13 ਤਰੀਕ ਨੂੰ ਸੀਗੀ ਅਗਲੇ ਹਫਤੇ ਤੇ ਉਸ ਡਿਪੋਰਟੇਸ਼ਨ ਦੀ ਸਟੇ ਮਿਲ ਗਈ ਹੈਗੀ ਆ ਸੋ ਇੱਕ ਟੈਂਪਰੇਰੀ ਸੋਲੂਸ਼ਨ ਐਟਲੀਸਟ ਮਿਲਿਆ ਆ ਫੈਡਰਲ ਗਵਰਨਮੈਂਟ ਵੱਲੋਂ ਇਹ ਵਾਅਦਾ ਜ਼ਰੂਰ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਸਟੂਡੈਂਟਸ ਹੈਗੇ ਆ ਉਹਨਾਂ ਨੂੰ ਇਨਸਾਫ ਮਿਲੂਗਾ ਉਹਨਾਂ ਨੂੰ ਨਿਆਂ ਮਿਲੂਗਾ ਸਾਡਾ ਕੈਨੇਡਾ ਦਾ ਇੱਕ ਬਹੁਤ ਵਧੀਆ ਇਮੀਗ੍ਰੇਸ਼ਨ ਸਿਸਟਮ ਹੈਗਾ ਆ ਜਿਹਦੇ ਵਿੱਚ ਸ਼ਾਇਦ ਕੁਝ ਕਮੀਆਂ ਹੈਗੀਆਂ ਨੇ ਬਟ ਐਂਡ ਆਫ ਦ ਡੇ ਸਾਡਾ ਸਿਸਟਮ ਵਰਕ ਕਰਦਾ ਹੈਗਾ ਆ ਸੋ ਜਿਹੜੀ ਇਹਨਾਂ ਨੂੰ ਹੁਣ ਸਟੇ ਮਿਲੀ ਹੈਗੀ ਆ ਉਹਨਾਂ ਦੇ ਨਾਲ ਕੁਝ ਇਹਨਾਂ ਨੂੰ ਸਮਾਂ ਮਿਲਦਾ ਆ ਗਵਰਨਮੈਂਟ ਨੂੰ ਕਿ ਉਹ ਸੱਚ ਦਾ ਫੈਸਲਾ ਕਰ ਸਕਣ ਇਹ ਜਿਹੜੇ ਸਟੂਡੈਂਟਸ ਹੈਗੇ ਉਹਨਾਂ ਨੂੰ ਇਨਸਾਫ ਦਿਲਾ ਸਕਣ ਤੇ ਸਾਡੀ ਉਮੀਦ ਹੈਗੀ ਜਿਹੜੇ ਬਾਕੀ ਵੀ ਸਟੂਡੈਂਟਸ ਜਿਹੜੇ ਅਫੈਕਟਡ ਹੈਗੇ ਨੇ ਜਿਹੜੇ ਇੱਥੇ ਆ ਕੇ ਧਰਨੇ ਦੇ ਉੱਤੇ ਬੈਠਦੇ ਹੈਗੇ ਨੇ ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਟ੍ਰੀਟਮੈਂਟ ਮਿਲੂਗੀ ਤਾਂ ਕਿ ਐਂਡ ਆਫ ਦ ਡੇ ਜਿਹੜੇ ਸਟੂਡੈਂਟਸ ਨੂੰ ਜਿਹੜੀ ਜਸਟਿਸ ਮਿਲਣੀ ਚਾਹੀਦੀ ਆ ਉਹ ਜ਼ਰੂਰ ਇਹਨਾਂ ਨੂੰ ਮਿਲੂਗੀ ਕਿਉਂਕਿ ਇੱਥੇ ਕੈਨੇਡਾ ਆਏ ਉਮੀਦ ਲੈ ਕੇ ਆਏ ਇੱਥੇ ਆਪਣਾ ਜੀਵਨ ਸਟਾਰਟ ਕਰਨ ਦੇ ਲਈ ਤੇ ਉਹਨਾਂ ਨੇ ਪਿਛਲੇ ਕਈ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈਗਾ ਪੜ੍ਹਾਈ ਦੇ ਕੇਂਦਰ ਦੇ ਵਿੱਚ ਜਾਂ ਕੰਮ ਕਰਕੇ ਇੱਥੇ ਟੈਕਸ ਭਰ ਕੇ ਉਹਨਾਂ ਨੇ ਇੱਥੇ ਹਮੇਸ਼ਾ ਆਪਣੇ ਕੰਟਰੀਬਿਊਸ਼ਨ ਦਿੱਤੀ ਹੈਗੀ ਤੇ ਅੱਗੇ ਆਪਣਾ ਇੱਥੇ ਜੀਵਨ ਬਣਾਉਣਾ ਚਾਹੁੰਦੇ ਆ ਸੋ ਇਹੀ ਉਮੀਦ ਕਰਦੇ ਆ ਫੈਡਰਲ ਗਵਰਨਮੈਂਟ ਆਉਂਦੇ ਦਿਨਾਂ ਦੇ ਵਿੱਚ ਇਹਨਾਂ ਨੂੰ ਅੱਗੇ ਵਾਲਾ ਰਾਹ ਦਿਖਾਊਗੀ ਤੇ ਇਹਨਾਂ ਨੂੰ ਇਨਸਾਫ ਦੇਵੇ ਮੈਂ ਕਰਮਜੀਤ ਗਰੇਵਾਲ ਤੇ ਮੈਂ ਅੱਜ ਸਟੂਡੈਂਟਾਂ ਦੀ ਹੈਲਪ ਲਈ ਰੋਜ਼ ਆਉਣੀ ਆ ਮੈਂ ਪਹਿਲੇ ਦਿਨ ਤੋਂ ਇੱਥੇ ਆਉਣੀ ਆ ਪਰ ਮੈਂ ਸਾਰਿਆਂ ਨੂੰ ਹੁਣ ਵੀ ਕਹਿਣੀ ਆ ਜਿੰਨੇ ਇੱਥੇ ਆਪਣੇ ਭੈਣਾਂ ਨੇ ਬੀਬੀਆਂ ਨੇ ਮਾਤਾਵਾਂ ਘਰਾਂ 'ਚ ਬੈਠੇ ਨੇ ਬਜ਼ੁਰਗ ਸਾਰੇ ਇੱਥੇ ਬੱਚਿਆਂ ਦੀ ਹੈਲਪ ਲਈ ਆਉਣ ਆਪਣੇ ਜਿਵੇਂ ਬੇਟਾ ਲਵਪ੍ਰੀਤ ਦਾ ਉਹ ਅੱਗੇ ਉਹਨਾਂ ਨੇ ਪਾਤਾ ਪੋਸਟ ਕਰਤੀ ਉਹਨਾਂ ਨੇ ਡੇਟ ਉਹਨਾਂ ਦੀ ਪਰ ਫਿਰ ਵੀ ਆਪਾਂ ਨੂੰ ਬਹੁਤ ਹੈਲਪ ਕਰਨ ਦੀ ਲੋੜ ਆ ਉਹਨਾਂ ਦੀ ਕਿ ਜਿਵੇਂ ਇਹਨਾਂ ਬੱਚਿਆਂ ਨੇ ਇੰਨਾ ਇੱਥੇ ਕੰਮ ਕਰਿਆ ਇਹਨਾਂ ਨੇ ਬੱਚਿਆਂ ਨੇ ਦੇਖੋ ਪਹਿਲਾਂ ਗਵਰਨਮੈਂਟ ਨੇ ਕੁਝ ਨਹੀਂ ਕਰਿਆ ਇਹਨਾਂ ਨੂੰ ਕੁਝ ਕਿਹਾ ਨਹੀਂ ਕਿਸੇ ਇਮੀਗ੍ਰੇਸ਼ਨ ਆਫਿਸ ਨੇ ਕੁਝ ਨਹੀਂ ਕਿਹਾ ਇਹਨਾਂ ਨੂੰ ਤੇ ਇਹਨਾਂ ਨੇ ਪੜ੍ਹਾਈਆਂ ਵੀ ਕਰੀਆਂ ਇੱਥੇ ਕੰਮ ਵੀ ਕਰਿਆ ਇਹਨਾਂ ਨੇ ਹੈਲਥ ਕਾਰਡ ਵੀ ਬਣਾਏ ਇਹਨਾਂ ਦੇ SIN ਨੰਬਰ ਵੀ ਦਿੱਤੇ ਉਦੋਂ ਕੁਝ ਨਹੀਂ ਕਿਸੇ ਨੇ ਵੀ ਕਿਹਾ ਹੈਗਾ ਪਰ ਅੱਜ ਜਦ ਇਹਨਾਂ ਨੂੰ PR ਦੀ ਲੋੜ ਪੈ ਗਈ ਤਾਂ ਅੱਜ ਇਹਨਾਂ ਦੇ ਸਾਰੇ ਪੇਪਰ ਗਲਤ ਕਰਤੇ ਇਹਨਾਂ ਨੇ ਪਰ ਗਵਰਨਮੈਂਟ ਨੇ ਇਦਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਪੂਰੀ ਹੈਲਪ ਕਰਨੀ ਚਾਹੀਦੀ ਬੱਚਿਆਂ ਨੇ ਇਹਨਾਂ ਨੇ ਇੰਨਾ ਸਟਰਗਲ ਕੀਤਾ ਇੱਥੇ ਕੋਵਿਡ ਵੇਲੇ ਵੀ ਸਾਰਿਆਂ ਨੂੰ $2,000 ਘਰੇ ਬੈਠੇ ਨੂੰ ਆਉਂਦਾ ਸੀ ਪਰ ਉਹ ਜਿਹੜਾ ਕੰਮ ਕਰਿਆ ਸਭ ਬੱਚਿਆਂ ਨੇ ਕਰਿਆ ਬੱਚਿਆਂ ਨੇ ਚਲਾਈ ਆ ਸਾਡੀ ਸਰਕਾਰ ਕਿ ਜੇ ਬੱਸਾਂ ਨੇ ਉਹ ਸਾਰੇ ਬੱਚਿਆਂ ਕਰਕੇ ਚੱਲਦੀਆਂ ਨੇ ਇੱਥੇ ਜੋ ਗਵਰਨਮੈਂਟ ਨੂੰ ਪੈਸਾ ਆਉਂਦਾ ਉਹ ਬੱਚਿਆਂ ਕਰਕੇ ਆਉਂਦਾ ਇੱਥੇ ਕਿ ਬੱਚੇ ਬਹੁਤ ਹਾਰਡ ਵਰਕ ਕਰਦੇ ਆ ਬੱਚੇ ਇੰਨਾ ਟੈਕਸ ਦਿੰਦੇ ਨੇ ਹੁਣ ਇੰਨਾ ਟੈਕਸ ਤਾਂ ਬੱਚਿਆਂ ਨੇ ਤੇ ਅੱਜ ਬੱਚਿਆਂ ਨੂੰ ਕਹਿੰਦੇ ਤੁਸੀਂ ਇੱਥੋਂ ਚਲੇ ਜਾਓ ਪਰ ਨਹੀਂ ਇਹ ਗਲਤ ਆ ਮੈਂ ਹਰੇਕ ਨੂੰ ਇਹੀ ਕਹੂੰਗੀ ਬੱਚਿਆਂ ਦੀ ਹੈਲਪ ਕਰੋ ਤੁਸੀਂ ਇੱਥੇ ਆਓ ਬੱਚਿਆਂ ਦੇ ਕੋਲ ਬੈਠੋ ਆ ਕੇ ਇਹੀ ਮੈਸੇਜ ਕਰਦੀ ਹਾਂ ਪਰ ਮੈਂ ਤੁਹਾਨੂੰ ਬੱਚਿਆਂ ਦੇ ਨਾਲ ਮੇਰੇ ਬੇਟੇ ਤਾਂ ਬੱਚੇ ਇੰਡੀਆ ਨੇ ਦੋਨੋਂ ਹੀ ਪਰ ਫਿਰ ਇਹ ਸਾਰੇ ਮੇਰੇ ਬੇਟੇ ਨੇ ਸਾਰੇ
ਮੇਰੀਆਂ ਬੇਟੀਆਂ ਨੇ ਇਹ ਜਿੰਨਾ ਸਟੂਡੈਂਟ ਆ ਮੈਂ ਵੈਸੇ ਸਟੂਡੈਂਟ ਬਹੁਤ ਹੈਲਪ ਕਰਦੀ ਆ ਮੈਂ ਗੁਰਦੁਆਰਾ ਨਾਨਕ ਸਾਹਿਬ ਲੰਗਰ ਬਣਾਉਣੀ ਆ ਹੁਣ ਮੈਂ ਚਾਹ ਬਣਾ ਕੇ ਆਈ ਆ ਬੱਚਿਆਂ ਲਈ ਕੱਲ੍ਹ ਵੀ ਮੈਂ ਲੰਗਰ ਬਣਾਉਣਾ ਬੱਚਿਆਂ ਲਈ ਉੱਥੇ ਵੱਧ ਲੰਗਰ ਬਣਾਈਦਾ ਸਟੂਡੈਂਟ ਬੱਚੇ ਆ ਕੇ ਛਕਦੇ ਆ ਲੰਗਰ ਹੁਣ ਬੱਚਿਆਂ ਨੂੰ ਕੰਮ ਨਹੀਂ ਮਿਲਦਾ ਹੈਗਾ ਬੜਾ ਦੁੱਖ ਆਉਂਦਾ ਬੱਚਿਆਂ ਨੂੰ ਕੰਮ ਨਹੀਂ ਮਿਲਦਾ ਤੇ ਬੱਚਿਆਂ ਦੀ ਸਿਹਤ ਤੇ ਕਿੰਨਾ ਅਸਰ ਪੈਂਦਾ ਇਹ ਅਸੀਂ ਕਿਸੇ ਪਾਸੇ ਵੀ ਹੈਲਪ ਲਈ ਹਰ ਵੇਲੇ ਤਤਪਰ ਰਹਿੰਦੇ ਆ ਪਰ ਮੈਂ ਫਿਰ ਵੀ ਸਿਟੀਜ਼ਨਾਂ ਨੂੰ ਕਹਾਂਗੀ ਜਿੰਨੇ ਸੀਨੀਅਰ ਨੇ ਸਾਰੇ ਇੱਥੇ ਕਿ ਤੁਸੀਂ ਬੱਚਿਆਂ ਦੀ ਹੈਲਪ ਲਈ ਆਓ ਅੱਗੇ ਆਪਣੇ ਇਹੀ ਜਿਹੜੀ ਪੀੜ੍ਹੀ ਆ ਇਹਨਾਂ ਨੇ ਆਪਾਂ ਨੂੰ ਅੱਗੇ ਤੋਰਨਾ ਵਾ ਆਪਣਾ ਤਾਂ ਟਾਈਮ ਲੰਘ ਗਿਆ ਹੁਣ ਇੱਥੇ ਹੁਣ ਇਹਨਾਂ ਨੇ ਅੱਗੋਂ ਇਹਨੂੰ ਕੈਨੇਡਾ ਨੂੰ ਤੋਰਨਾ ਇਹਨਾਂ ਨੇ ਅੱਗੇ ਬਿਜ਼ਨਸ ਵੀ ਸ਼ੁਰੂ ਕਰਨੇ ਨੇ ਇਹਨਾਂ ਦੀ ਪੂਰੀ ਹੈਲਪ ਕਰੋ ਆਪਾਂ ਜਿਸ ਪਾਸੇ ਹੁੰਦੀ ਉਸ ਪਾਸੇ ਹੈਲਪ ਕਰੋ ਇਹਨਾਂ ਦੀ ਜੇ ਹੋਰ ਨਹੀਂ ਹੈਗਾ ਤੁਸੀਂ ਇੱਥੇ ਬੈਠ ਜਾਓ ਆ ਕੇ ਇਹਨਾਂ ਦੇ ਕੋਲੇ ਇਹਨਾਂ ਨੂੰ ਹੱਲਾਸ਼ੇਰੀ ਦਿਓ ਇਹਨਾਂ ਨੂੰ ਬੱਚਾ ਫਿਕਰ ਨਾ ਕਰੋ ਤੁਸੀਂ ਪਰਮਾਤਮਾ ਤੁਹਾਡੇ ਨਾਲ ਆ ਗੌਰਮੈਂਟ ਤੁਹਾਡੇ ਨਾਲ ਆ ਸਾਰੀ ਹਾਂਜੀ ਇਹਨਾਂ ਕਹਿੰਦੀ ਮੈਂ ਧੰਨਵਾਦ ਕਰਦੀ ਹਾਂ ਹਾਂਜੀ ਸਾਰੇ ਆਓ ਇੱਥੇ ਤੁਸੀਂ ਹਾਂਜੀ